ਸਤਿ ਸ੍ਰੀ ਅਕਾਲ ਜੀ, ਵੈਲਕਮ ਬੈਕ ਟੂ ਅਨਦਰ ਐਪੀਸੋਡ ਆਫ ਮਿਸਟਰ ਡਿਟੇਲਰ। ਅੱਜ ਆਪਾਂ ਚੱਲੇ ਹਾਂ ਫਿਲਿਪ ਆਈਲੈਂਡ ਤੇ ਸਟਾਰਟ ਕਰਦੇ ਹਾਂ ਅੱਜ ਦਾ ਸਫ਼ਰ ਇਸ ਸ਼ਾਨਦਾਰ ਜਿਹੇ ਵਿਊ ਦੇ ਨਾਲ। ਮੇਰੇ ਰਾਈਟ ਤੇ ਇਹ ਸਾਰੀ ਫਾਰਮ ਨੇ, ਮੈਨੂੰ ਲੱਗਦਾ ਇਹਨਾਂ ਨੇ ਸਪਰਿੰਗ ਓਨੀਅਨ ਬੀਜੇ ਹੋਏ ਨੇ। ਲੋ ਜੀ, ਆਪਾਂ ਪਹੁੰਚ ਗਏ ਲੈਂਗ ਤੇ ਰਹਿ ਗਈ 47 ਮਿੰਟ ਤੇ 56 ਕਿਲੋਮੀਟਰ ਦੀ ਡਰਾਈਵ। ਇਹ ਵੀ ਛੋਟਾ ਜਿਹਾ ਪਿੰਡ ਆ ਲੈਂਗ। ਲੋ ਜੀ, ਵੈਲਕਮ ਟੂ ਫਿਲਿਪ ਆਈਲੈਂਡ। ਲੋ ਜੀ, ਆਪਾਂ ਪਹੁੰਚ ਗਏ ਸੈਨ ਰੀਮੋ। ਜਿਹੜਾ ਇਹ ਸੈਨ ਰੀਮੋ ਹੈਗਾ ਸਾਰਾ ਮੇਨਲੈਂਡ ਤੇ ਆਹ ਪੁਲ ਕਨੈਕਟ ਕਰਦਾ ਫਿਲਿਪ ਆਈਲੈਂਡ ਨੂੰ। ਆਹ ਪੁਲ ਦੇ ਉੱਤੋਂ ਦੀ ਜਾਣਾ ਆਪਾਂ ਨੇ ਤੇ ਉਧਰ ਸਾਰਾ ਫਿਲਿਪ ਆਈਲੈਂਡ। ਤੇ ਫਿਲਿਪ ਆਈਲੈਂਡ ਵੀ ਕਾਫੀ ਵੱਡਾ। ਇਹਦੇ ਉੱਪਰ ਵੀ ਜਿਵੇਂ ਆਪਾਂ ਕਹਿੰਦੇ ਆ ਫਿਲਿਪ ਆਈਲੈਂਡ ਜਾਣਾ, ਫਿਲਿਪ ਆਈਲੈਂਡ ਦੇ ਉੱਪਰ ਵੀ ਛੋਟੇ ਜਿਹੇ ਪਿੰਡ ਵਸੇ ਹੋਏ ਨੇ, ਜਿਵੇਂ ਕਾਓਜ਼ ਹੋ ਗਿਆ, ਕੇਪ ਬੁਲਾਮਾਈ ਹੋ ਗਿਆ, ਹੋਰ ਕਾਫੀ ਨੇ। ਲਓ ਜੀ, ਆਹ ਪੁਲ ਆ ਜਿਹੜਾ ਕਨੈਕਟ ਕਰਦਾ ਫਿਲਿਪ ਆਈਲੈਂਡ ਨੂੰ ਮੇਨਲੈਂਡ ਦੇ ਨਾਲ। ਆਹ ਦੇ ਸਾਰਾ ਹੀ ਸਮੁੰਦਰ। ਜੇ ਤੁਸੀਂ ਫਿਲਿਪ ਆਈਲੈਂਡ ਆਉਂਦੇ ਹੋ ਨਾ ਫੈਮਿਲੀ ਨਾਲ ਜਾਂ ਇਕੱਲੇ ਵੀ ਜਾਂ ਜੋ ਵੀ, ਤੇ ਆਹ ਜ਼ਰੂਰ ਟਰਾਈ ਕਰਿਓ ਫਿਲਿਪ ਆਈਲੈਂਡ ਚਾਕਲੇਟ ਫੈਕਟਰੀ। ਇਹਨਾਂ ਦੇ ਚਾਕਲੇਟ ਬਹੁਤ ਡਿਫਰੈਂਟ ਟਾਈਪ ਦੇ ਚਾਕਲੇਟ ਮਿਲਦੇ ਨੇ ਇੱਥੋਂ। ਲੋ ਜੀ, ਰਸਤੇ ਜਾਂਦੇ ਮੈਂ ਹਮੇਸ਼ਾ ਇੱਥੋਂ ਦੀ ਘੱਟੋ ਘੱਟ ਮੈਂ 100-200 ਵਾਰ ਲੰਘ ਗਿਆ ਹੋਣਾ ਫਿਲਿਪ ਆਈਲੈਂਡ। ਇੱਥੇ ਨੋਰਮਲੀ ਆਉਣਾ ਹੀ ਆ ਮੈਂ ਗੱਡੀਆਂ ਕਰਨ, ਬਟ ਇੱਥੇ ਮੈਂ ਅੱਜ ਤੱਕ ਕਦੇ ਨਹੀਂ ਰੁਕਿਆ। ਇਹਦੇ ਜਗ੍ਹਾ ਦਾ ਨਾਮ ਹੈਗਾ ਜੀ ਅਮੇਜ਼ਿੰਗ ਥਿੰਗਸ। ਤੇ ਇਹਦੇ 'ਚ ਇਲੂਜ਼ਨਸ ਆ, ਪਜ਼ਲ ਆਈਲੈਂਡ ਆ, ਮੈਜਿਕ ਮੈਨਰ ਆ, ਜਾਇੰਟ 3D ਮੇਜ਼ ਆ, ਮਿਨੀ ਗੋਲਫ ਆ, ਤੇ ਫੂਡ ਡਰਿੰਕਸ ਤੇ ਤੁਹਾਡਾ ਗਿਫਟ ਸ਼ਾਪ। ਤੇ ਅੰਦਰ ਤਾਂ ਮੈਂ ਅੱਜ ਵੀ ਨਹੀਂ ਗਿਆ, ਕਦੇ ਆਵਾਂਗੇ ਫੈਮਿਲੀ ਨਾਲ, ਬਟ ਅੱਜ ਹੁਣ ਮੈਂ ਜੌਬ ਕਰਨੀ ਆ। ਮੈਂ ਕਿਹਾ ਚੱਲ ਰਸਤੇ 'ਚ ਰੁਕਾਉਂਦਾ ਇੱਕ ਮਾੜਾ ਜਿਹਾ ਇਹਦਾ ਸ਼ਾਟ ਲੈ ਲਈਏ। ਤੇ ਬਹੁਤ ਹੀ ਵਧੀਆ ਜਗ੍ਹਾ। Hi Carly, this is Harmit here. How are you? Good, how you going? Yeah, good, thank you. I'm outside. How should I get in? Oh yeah, I'll let you in. All right, thank you. And what number am I coming at? Just one. Just number one. Yeah, you'll see me in a second. I'm All right right. here. Oh yeah, I can see you. Yep. All right. Yeah. Thank Okay, you. thank See you. ya. Bye. Bye. ਲੋ ਜੀ, ਆਪਾਂ ਫਾਈਨਲੀ ਪਹੁੰਚ ਗਏ ਤੇ ਆਪਾਂ ਕਰਨਾ ਇੰਟੀਰੀਅਰ ਡੀਟੇਲ ਆਹ ਗੱਡੀ ਦਾ।
ਦੇਖਣ ਨੂੰ ਵਧੀਆ ਲੱਗਦਾ ਸੈਟੀਸਫਾਈਂਗ, ਬਟ ਜਿਹੜਾ ਬੰਦਾ ਕਰਦਾ ਹੁੰਦਾ ਉਹਨੂੰ ਪਤਾ ਪਸੀਨੇ ਨਾਲ ਭਿੱਜਿਆ ਪਿਆ। ਇਟਸ ਹਾਰਡ ਬਟ ਆਈ ਲਾਈਕ ਇਟ। Wonderful, lagi time to stop.
ਇਹ ਕਸਟਮਰ ਦੀ ਆਪਾਂ ਗੱਡੀ ਦੀਆਂ ਲਾਈਟਸ ਵੀ ਰੀਸਟੋਰ ਕਰਨੀਆਂ ਸੀ, ਕਾਫੀ ਫੇਡਡ ਨੇ। ਖੁੱਲ ਜਾ ਸਿੰਘ ਸਿੰਘ। ਹਾਂਜੀ ਫਾਈਨਲੀ ਗੱਡੀ ਕਰਤੀ ਆਪਾਂ ਫਿਨਿਸ਼। ਤੇ ਮੈਂ ਆਉਂਦੇ ਹੋਏ ਨਾ ਇੱਕ ਇਹਦੇ ਜਿੱਥੇ ਮੈਂ ਹੁਣ ਗੱਡੀ ਕਰੀ ਆ ਫਿਲਿਪ ਆਈਲੈਂਡ ਕਾਊਜ਼ ਆ ਪਿੰਡ ਦਾ ਨਾਮ, ਤੇ ਇਹਨਾਂ ਦੇ ਘਰ ਦੇ ਕੋਲੇ ਨਾ ਇੱਕ ਬਹੁਤ ਸੋਹਣਾ ਛੋਟਾ ਜਿਹਾ ਪਾਰਕ ਸੀਗਾ, ਤੇ ਜਾਂਦੇ ਜਾਂਦੇ ਆਪਾਂ ਉੱਤੇ ਨਿਗਾਹ ਮਾਰ ਚੱਲਦੇ ਆ। ਬਹੁਤ ਹੀ ਛੋਟਾ ਜਿਹਾ ਤੇ ਸੋਹਣਾ ਜਿਹਾ, ਨਾਲ ਉਹਦੇ ਇੱਕ ਝੀਲ ਜੀ ਵੀ ਆ ਛੋਟੀ ਜੀ, ਦੇਖ ਕੇ ਚੱਲਦੇ ਆ ਕਿਹੋ ਜਿਹਾ। ਜਿੱਥੇ ਜੌਬ ਫਿਨਿਸ਼ ਕਰੀ ਆ ਉਹਦੇ ਨਾਲ ਹੀ ਉਹਨਾਂ ਦੇ ਘਰ ਦੇ ਆਹ ਛੋਟੀ ਜਿਹੀ ਝੀਲ ਸੀ। ਮੈਂ ਕਿਹਾ ਚੱਲ ਦੇਖ ਕੇ ਚੱਲਦੇ ਆ।
ਇੱਥੋਂ ਹੋ ਗਿਆ ਆਪਣਾ ਕਾਉਸ ਤੋਂ ਹੋ ਗਈ ਜੌਬ ਫਿਨਿਸ਼, ਤੇ ਹੁਣ ਮੇਰੀ ਅਗਲੀ ਜੌਬ ਹੈਗੀ ਹੈ ਜੀ ਕੋਰਨਟ ਬੇ, ਤੇ ਹੁਣ ਆਪਾਂ ਜਾਵਾਂਗੇ ਕੋਰਨਟ ਬੇ। ਬਟ ਮੈਂ ਸੋਚਿਆ ਜਾਂਦੇ ਜਾਂਦੇ ਇੱਕ ਵਾਰ ਨਾ ਕਾਉਸ ਬੀਚ ਦਾ ਗੇੜਾ ਵੀ ਮਾਰੀ ਜਾਂਦੇ ਆ। ਇੱਥੋਂ 6 ਮਿੰਟ ਦੀ ਡਰਾਈਵ ਆ, 2.4 ਕਿਲੋਮੀਟਰ। ਜਾਂਦੇ ਜਾਂਦੇ ਇੱਕ ਵਾਰ ਉੱਥੇ ਵੀ ਗੇੜਾ ਮਾਰੀ ਜਾਂਦੇ ਆ, ਦੇਖ ਲੈਂਦੇ ਆ ਕਿਹੋ ਜਿਹਾ। ਹਾਂਜੀ, ਅੱਜ ਦਾ ਸਫ਼ਰ ਕਿਵੇਂ ਲੱਗਿਆ ਫਿਰ ਸਾਰਿਆਂ ਨੂੰ? ਹੋਪਫੁਲੀ ਤੁਹਾਨੂੰ ਵਧੀਆ ਹੀ ਲੱਗਿਆ ਹੋਣਾ। ਤੇ ਅੱਜ ਆਪਾਂ ਸ਼ੁਰੂਆਤ ਵੀ ਬਹੁਤ ਹੀ ਵਧੀਆ ਵਿਊ ਨਾਲ ਕਰੀ ਸੀ, ਤੇ ਵੀਡੀਓ ਦੀ ਸਮਾਪਤੀ ਵੀ ਆਪਾਂ ਬਹੁਤ ਹੀ ਵਧੀਆ ਵਿਊ ਨਾਲ ਕਰਾਂਗੇ। ਤੇ ਕੱਲ੍ਹ ਨੂੰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਉਹਨਾਂ ਦੇਰ ਲਈ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਮਿਸਟਰ ਡਿਟੇਲਰ, ਤੇ ਕਮੈਂਟ ਕਰਨਾ ਨਾ ਭੁੱਲਿਓ। ਕੱਲ੍ਹ ਨੂੰ ਮਿਲਦੇ ਹਾਂ ਇੱਕ ਹੋਰ ਨਵੀਂ ਤੇ ਸ਼ਾਨਦਾਰ ਵੀਡੀਓ ਦੇ ਵਿੱਚ। ਥੈਂਕ ਯੂ ਜੀ, ਧੰਨਵਾਦ।